ਪਰਮ ਸਤਿਕਾਰਯੋਗ ਸਰੋਤਾ ਗਣੋ, ਵਿਸ਼ਵ ਦੀਆਂ ਸਦਾ ਜਿਉਂਦੀਆਂ ਰਹਿਣ ਵਾਲੀਆਂ ਪੰਜ ਜ਼ਬਾਨਾਂ ਵਿੱਚੋਂ ਪੰਜਾਬੀ ਬੋਲੀ ਅਤੇ ਪੰਜਾਬੀ ਸੱਭਿਆਚਾਰ ਵਿੱਚ ਪੈਦਾ ਹੋਈ ਸੰਸਾਰ ਦੀ ਸਭ ਤੋਂ ਪਹਿਲੀ ਕਲਾ ਕਵੀਸ਼ਰੀ, ਜਿਸ ਦੇ ਨੌ ਰਸਾਂ ਵਿੱਚੋਂ ਅੱਜ ਹਾਸਰਸ ਵਿਸ਼ੇ 'ਤੇ ਵਿਚਾਰ ਕਰਨ ਦਾ ਮਨ ਬਣਾਇਆ, ਇਸ ਲਈ ਸਭ ਤੋਂ ਪਹਿਲਾਂ ਸਤਿਕਾਰਯੋਗ ਮਹਾਂਕਵੀ ਮਾਲਵੇ ਦੀ ਰੂਹ ਬਾਬੂ ਰਜਬ ਅਲੀ ਖਾਨ ਜੀ ਸਾਹੋਕੇ ਵਾਲਿਆਂ ਦੀ ਸ਼ਾਨਦਾਰ ਰਚਨਾ ਅਕਲ ਦਾ ਬਾਗ, ਜਿਸ ਵਿੱਚ ਪੰਜਾਬੀ ਸੱਭਿਆਚਾਰ ਦਾ ਚਿਹਰਾ ਮੋਹਰਾ, ਰਹਿਣ ਸਹਿਣ, ਸੂਰਤ ਅਤੇ ਸੀਰਤ, ਡੀਲ ਡੌਲ, ਆਨ ਸ਼ਾਨ, ਅਣਖ ਅਤੇ ਇੱਜ਼ਤ ਨੂੰ ਬੜੇ ਸੋਹਣੇ ਢੰਗ ਨਾਲ ਚਿਤਰਿਆ। ਪਿਆਰ ਸਤਿਕਾਰ ਨਾਲ ਸੁਣੀਏ, ਇਉਂ ਬੇਨਤੀ ਕੀਤੀ ਜਾ ਰਹੀ। ਹਾਂਜੀ, ਦਾਸ ਹੱਥ ਬੰਨ ਕੇ ਤੇ ਆਉਂਦੇ ਪਾਰ ਮਾਤਾ ਮਾਨੋ ਰੰਗਲੇ ਦਿਮਾਗ ਚ ਜਗਾ ਦੇ ਨਾਮੀ ਬੈਟਰੀ ਵੇਦ ਤੇ ਗ੍ਰੰਥ ਲਿਆ ਕੇ ਵਾਚ ਲੇ ਅਨੇਕਾ ਮੈਂ ਤਪੜ ਲੇ ਬਥੇਰਾ ਅਲ ਜੈ ਬਰਾਜ ਮੈਟਰੀ ਮੋਸ਼ਕਾਲ ਨਾਲ ਅੰਗਰੇਜ਼ਾਂ ਦੀ ਜਵਾਨ ਸਿੱਖੀ ਲੈ ਪ੍ਰੋਫੈਸਰ ਸਿਖਾ ਦੇ ਐਸੇ ਲੈਟਰੀ ਬਾਬੂ ਜੀ ਤੇ ਮੇਰਾ ਕਾਰੋ ਆਪਣਾ ਸਮਝ ਬੱਚਾ ਆਜੇ ਨਾਮੀ ਰਚਨੀ ਪੰਜਾਬੀ ਨਾਮ ਨੂੰ ਸਵੇਰਾ ਚੰਗਾ ਸਾਨਤਾ ਨੂੰ ਡੇਰਾ ਚੰਗਾ ਚੋਰ ਹਨੇਰਾ ਚੰਗਾ ਜਿੱਥੇ ਕਿਤੇ ਲੁੱਕ ਜੇ ਜਵਾਈ ਭਾਈ ਸਾਊ ਚੰਗਾ ਪੁੱਤਰ ਕਮਾਊ ਚੰਗਾ ਟੱਬਰ ਸੰਘਾਊ ਚੰਗਾ ਚਿੜ ਕੇ ਤੋ ਰੁੱਕ ਜੇ ਇੱਕ ਗੋਤ ਖੇੜਾ ਚੰਗਾ ਖੇਤ ਲਾਉਣਾ ਗੇੜਾ ਚੰਗਾ ਜੰਗ ਦਾ ਨਵੇੜਾ ਚੰਗਾ ਜੇ ਕਲੇ ਸਮੁੱਕ ਜੇ ਚੌਦਮੀ ਦਾ ਚੰਦ ਚੰਗਾ ਬਾਬੂ ਜੀ ਦਾ ਛੰਦ ਚੰਗਾ ਆਮਦਾ ਆਨੰਦ ਚੰਗਾ ਲਾਉਂਦਾ ਸੋਹਣੀ ਤੁੱਕ ਜੇ ਨਹਿਰ ਨੂੰ ਵਰਮ ਚੰਗੀ ਚਾਸ਼ਕੀ ਗਰਮ ਚੰਗੀ ਬੇਟੀ ਨੂੰ ਸ਼ਰਮ ਜੂਤ ਪੈਂਦੇ ਰਹਿਣ ਗੋਲੇ ਨੂੰ ਗੋੜ ਚੰਗਾ ਮੇਰੇ ਨੂੰ ਸਯਾਗ ਚੰਗਾ ਪੈਰੇ ਨੂੰ ਮਸਾਲਾ ਚੰਗਾ ਟੈਰੇ ਨੂੰ ਬਣਾਉੜੇ ਚੰਗੇ ਖੋਲੇ ਨੂੰ ਨਗਰਾ ਆਬਾਦ ਤੇ ਕਮਾਦ ਵਿੱਚ ਖਾਦ ਚੰਗਾ ਵਿਆਹ ਚ ਆਉਂਦਾ ਸਵਾਦ ਚੰਗਾ ਗਾਲਾਂ ਦਾ ਵਿਚੋਲੇ ਨੂੰ ਬਾਬੂ ਜੀ ਸਲਾਹੀ ਚੰਗਾ ਤੇ ਗੁਜਰ ਮਾਹੀ ਚੰਗਾ ਅੜਬਾ ਸਪਾਹੀ ਚੰਗਾ ਅੜਬਾਂ ਦੇ ਟੋਲੇ ਨੂੰ ਸੂਰਮੇ ਦੀ ਹਾਨੀ ਹੋ ਜੇ ਹੋਛਾ ਜੇ ਗਿਆਨੀ ਹੋ ਜੇ ਆਗੂ ਜੇ ਜਨਾਨੀ ਹੋ ਜੇ ਉਹਨਾਂ ਚੁੱਗੀ ਵਸਦੀ ਘਰ ਕਾਮ ਜੋਰ ਹੋ ਜੇ ਪੁੱਤਰ ਲੰਡੋਰ ਹੋ ਜੇ ਸਿਆਣੂ ਚੋਰ ਤਾਂ ਪੁਲਸ ਰੋਜ ਧੱਸਦੀ ਮੌਤ ਜੇ ਵਿਆਹ ਚ ਹੋ ਜੇ ਮੀਂਹ ਝੜੀ ਜੇ ਗਾਹ ਚ ਹੋ ਜੇ ਜਵਾਕ ਰਾਜ ਹੋ ਜੇ ਦੁਖੀ ਜਾਨ ਫਸਦੀ ਸੱਪ ਜੇ ਅਸੀਲ ਹੋ ਜੇ ਖਾਰਜ ਅਪੀਲ ਹੋ ਜੇ ਬੌਰੀਆ ਵਕੀਲ ਹੋ ਜੇ ਵੇਖ ਲੋਕੀ ਹੱਸਦੀ ਲੱਤੋ ਲੰਗਾ ਬੈਲ ਹੋ ਜੇ ਬੂੜਾ ਜੇ ਬਿਟੈਲ ਹੋ ਜੇ ਫੀਮ ਦਾ ਜੇ ਬੈਲ ਹੋ ਜੇ ਇਦੂ ਦੁੱਖ ਕੋਈ ਨੀ ਕੋੜ ਦਾ ਜੇ ਦੁੱਖ ਹੋ ਜੇ ਵਾਚ ਟੇਡਾ ਰੁੱਖ ਹੋ ਜੇ ਗੁਰੂ ਤੋਂ ਬੇਮੁੱਖ ਹੋ ਜੇ ਦੋ ਜਹਾਨੀ ਢੋਈ ਨੀ ਨੀਤ ਚ ਫਰਕ ਜੇ ਰਸੈਨ ਦਾ ਠਰਕ ਹੋ ਜੇ ਬੇੜੀ ਜੇ ਗਰਕ ਹੋ ਜੇ ਨਿਕਲੇ ਡਬੋਈ ਨੀ ਰਾਜੇ ਤੇ ਚੜਾਈ ਹੋ ਜੇ ਖਰਾਬ ਜਵਾਈ ਹੋ ਜੇ ਖਾੜੇ ਚ ਲੜਾਈ ਹੋ ਜੇ ਬਾਬੂ ਚੰਗੀ ਹੋਈ ਨੀ ਕਾਜੀ ਤੋ ਹਰਾਮ ਹੋ ਜੇ ਬਹੂ ਘਰੋਂ ਲਾਮ ਹੋ ਜੇ ਪੈਂਚ ਬਦਨਾਮ ਹੋ ਜੇ ਉਹਨੂੰ ਪਿੰਡ ਮੰਨੇ ਨਾ ਹੱਟ ਵਿੱਚ ਰਾਧ ਹੋ ਜੇ ਘਰ ਬਰਬਾਦ ਹੋ ਜੇ ਖੁਸ਼ਕ ਕਮਾਦ ਹੋ ਜੇ ਉਹਦੇ ਸਵਾਦ ਗੰਨੇ ਨਾ ਮੱਲੜਾ ਅਯਾਸ਼ ਹੋ ਜੇ ਗਰਮ ਸ਼ਾਸ ਹੋ ਜੇ ਬੰਦਾ ਬਦਮਾਸ਼ ਹੋ ਜੇ ਉਹ ਤੋਂ ਭਲੀ ਬੰਨੇ ਨਾ ਬਿਨਾਂ ਨੰਬਰ
ਨੋਟ ਐਲ ਕਾਰ ਤੇ ਰਪੋਟ ਤੇ ਬਣਾਈ ਵਿੱਚ ਟੋਟ ਹਰ ਇੱਕ ਬਾਬੂ ਬੰਨੇ ਨਾ ਸੋਗ ਵਿੱਚ ਹਾਸਾ ਮਾੜਾ ਸਵਾਲੀ ਗਿਆ ਨਰਾਸਾ ਮਾੜਾ ਕੂੜ ਦਾ ਦਲਾਸਾ ਤੇ ਗੰਡਾਸਾ ਮਾੜਾ ਜੰਡੀ ਨੂੰ ਹਾਕਮਾਂ ਨੂੰ ਬੋਬਾ ਮਾੜਾ ਗੌ ਵਿਚਾਲੇ ਟੋਬਾ ਮਾੜਾ ਸਿਆਣੇ ਕਹਿੰਦੇ ਖੋਬਾ ਮਾੜਾ ਹਾਰ ਨੀ ਤਰੰਡੀ ਨੂੰ ਅੜੀਦਾਰ ਘੋੜਾ ਮਾੜਾ ਯਾਰ ਦਾ ਵਿਛੋੜਾ ਮਾੜਾ ਕਾਲ ਜੇ ਨੂੰ ਫੋੜਾ ਤੇ ਝੰਜੋੜਾ ਬੀਣੀ ਗੰਢੀ ਨੂੰ ਹਲਕੇ ਨੂੰ ਆਬ ਬਾਬੂ ਸੌਣ ਚ ਜਲਾਬ ਮਾੜਾ ਕਾਜੀ ਨੂੰ ਸ਼ਰਾਬ ਬਾਰ ਸਾਤ ਮਾੜੀ ਮੰਡੀ ਨੂੰ ਲਾਗੀ ਨੂੰ ਮੜਕ ਮਾੜੀ ਜੁੱਤੀ ਨੂੰ ਸੜਕ ਮਾੜੀ ਅੱਖ ਨੂੰ ਲੜਕ ਤੇ ਬੜਕ ਮਾੜੀ ਬੈਰਾਂ ਨੂੰ ਚੱਲੀ ਮਾੜੀ ਦੱਖਣਾ ਤੇ ਸੈਂਖੀਆ ਚੱਖਣਾ ਮਾੜਾ ਵੈਲੀ ਘਰ ਰੱਖਣਾ ਬਹਾਉਣਾ ਕਰੇ ਗੈਰਾਂ ਨੂੰ ਨਾਰ ਵੇ ਬਚਾਰ ਬਾਬੂ ਮਾੜੇ ਦਾ ਆਧਾਰ ਮਾੜਾ ਪਾਂਦੇ ਨੂੰ ਸ਼ਿਕਾਰ ਤੇ ਆਚਾਰ ਮਾੜਾ ਸ਼ਹਿਰਾਂ ਨੂੰ ਤਿਆੜੇ ਵਿੱਚ ਰੂਪ ਵਾਲੇ ਪਾਦ ਵਿੱਚ ਕੂਪ ਵਾਲੇ ਦੁਆਬੇ ਅੰਬ ਚੂਪ ਵਾਲੇ ਕੀਮਤਾਂ ਨੇ ਰੈਲੀਆਂ ਰਾਵੀ ਵਿੱਚ ਚੋਰ ਵਾਲੇ ਮਾਝੇ ਮਾਲ ਜੋਰ ਵਾਲੇ ਬਾਈਏ ਵਿੱਚ ਖੋਰ ਵਾਲੇ ਅੱਖਾਂ ਰਹਿਣ ਮੈਲੀਆਂ ਬਾਰ ਚਾਬਾ ਨੋਟੇ ਵਾਲੇ ਦੰਦੀ ਲੋਕ ਖੋਟੇ ਵਾਲੇ ਨੈਚ ਵਾਂਦੇ ਝੋਟੇ ਵਾਲੇ ਹੈ ਕਰੜ ਪੈਲੀਆਂ ਥਾਲੀ ਵਿੱਚ ਟੱਪ ਵਾਲੇ ਲਈਏ ਰਹਿੰਦੇ ਸੱਪ ਵਾਲੇ ਸ਼ਹਿਰ ਲਾਉਂਦੇ ਗੱਪੇ ਅਸੀਂ ਸੱਚ ਗੱਲਾਂ ਕਹਿ ਲਈਆਂ ਬੋਤੇ ਵੀ ਕਨੇਰ ਮੱਝਾਂ ਚੰਗੀਆਂ ਬਹੌਲਾ ਪੌਰ ਸਿੰਧ ਦੀ ਮਦੀਨ ਲੈ ਲੋ ਬਾਲਾ ਦਾ ਹਸਾਰ ਚੋਂ ਨਾ ਸਿੱਖਾਂ ਦੇ ਪਾਨ ਬਸ ਥਿਆਉਂਦੇ ਨਾ ਬਰੇਲੀ ਜੈਸੇ ਮਾਥਰਾ ਦੇ ਪੇੜੇ ਰਿਉੜੀ ਰੋਹਤਕ ਬਾਜ਼ਾਰ ਚੋਂ ਕੋਟੇ ਖਾਰ ਮਾਨੀ ਹੈ ਨਾ ਸ਼ਾਰਦਾ ਪਸ਼ੌਰ ਜੈਸਾ ਹੈਂਗ ਚੰਗੀ ਲੱਭੇ ਜਾ ਕੇ ਕਾਬਲ ਕੰਧਾਰ ਚੋਂ ਸੋਮਨਾਥ ਮੋਤੀ ਹੀਰੇ ਹੈਦਰ ਆਯਾਬਾਦ ਚੰਗੇ ਬਾਬੂ ਮੀਲ ਮੀਲ ਤੋਂ ਦਮਕ ਮਾਰੇ ਹਾਰ ਚੋਂ ਕੌਲੀਆਂ ਪਦੌੜਨਾ ਕੜਾਹ ਪਾਈ ਰੂਪੇ ਜੈਸਾ ਕੰਘੇ ਦਾ ਪਲੰਘ ਹੈ ਮਸ਼ਹੂਰ ਜੁੱਤੀ ਡੱਲੇ ਦੀ ਕਾੜਮੀ ਤਮਾਕੂ ਮਿੱਠੀ ਗਾਜਰ ਚਹਾਨ ਕਹਿੰਦੀ ਅੱਜ ਕਰ ਨਾਲ ਖਲ ਜਤ ਤਾਹੀ ਭੱਲੇ ਦੀ ਟੇਸ਼ਨ ਬਠਿੰਡਾ ਤੇ ਸਰਾਣਾ ਨੂਰ ਮਹਿਲ ਜੈਸੀ ਤਾਲ ਤਾਲ ਵੰਡੀ ਦਾ ਸੁਹਾਵੇ ਟਾਵ ਮੱਲੇ ਦੀ ਮੇਰਟ ਦਾ ਗੋੜ ਬਾਬੂ ਅੰਬਣਾ ਅੰਬਾਲੇ ਜੈਸਾ ਲਹਿਰੀਆ ਪਟਿਆਲੇ ਦਾ ਜਨਾਨੀ ਜੋਗੇ ਰੱਲੇ ਦੀ ਗੱਡਾ ਹੰਡ ਆਏ ਸੀਰ ਵਾਲਿਆਂ ਦੀ ਗੰਡਾਸੀ ਚੰਗੀ ਸਾਰੰਗੀ ਸੰਘੇੜਿਆਂ ਦੀ ਬਣਨ ਕੁੰਡੇ ਰਾਮ ਤੇ ਗੰਡੇ ਆਂਦਾ ਗਾੜ ਦੇ ਨਕੋਦਰ ਚਲਾਮਾ ਚੰਗੀ ਬਸ ਹੋ ਗਈ ਨਾਸ ਦੀ ਦੜ ਬਹੇ ਗਾਮ ਤੇ ਆਦਨੀ ਕਹੀ ਮੂਲਿਆਂ ਵਾਲਿਆਂ ਦੀ ਦਰਾਤੀ ਚੰਗੀ ਵਿੱਚ ਉੱਚੀ ਰੱਖ ਦੇ ਬਣਾ ਕੇ ਖਾਨ ਲਾਮ ਤੇ ਰਾਜ ਬਾਲੀ ਜਿਹੜੇ ਗੋਲੇ ਵਾਲੇ ਦੇ ਫਰਾਏ ਬੋਤੇ ਹਾਰ ਮੇਲੇ ਜਾ ਕੇ ਲੱਗ ਜਾਮ ਦੇ ਨਾਮ ਤੇ ਲੋਟ ਕਮੇ ਆਰੇ ਨਿਓਲ ਰਾਮੇ ਚ ਬਣਨ ਚੰਗੇ ਲਾਪਰਾਂ ਦੀ ਮੱਕੀ ਤੇ ਖੜਾਉਣੇ ਚੰਗੇ ਰੋਪੜ ਦੇ ਪਊਏ ਭੈਣੀ ਸਾਹਿਬ ਜੋੜੀ ਬਣੇ ਨਾ ਕੜਹੂਏ ਜੈਸੀ ਮੱਟ ਜੰਗੀ ਰਾਣੇ ਦੇ ਬਣਾ ਕੇ ਉੱਤੋਂ ਚੋਪੜ ਦੇ ਕੋਟਲੇ ਦੀ ਮੇਥੀ ਨਾ ਮਤੀਰਾ ਰਾਸੂ ਵਾਲੇ ਜੈਸਾ ਮਿੱਠਾ ਲੱਗੇ ਜਾਣੀ ਚੱਬ ਜਾਂ ਸਣੇ ਖਰੋਪੜ ਦੇ ਰਾਜ ਬਾਲੀ ਸੇਲਾ ਭਾਈ ਕੋਟ ਦਾ ਮਸ਼ਹੂਰ ਬਾਲਾ ਸਾਰ ਪਾਰ ਲੰਘ ਜੇ ਵਿਚਾਲੇ ਠੋਕਿਆ ਖੋਪੜ ਦੇ ਭੰਗ ਰੀਖੀ ਕੇਸ ਚਾਨਾ ਮੇਲੇ ਦੇ ਰਾਦੋਣ ਜੈਸੀ ਪੂਰੀ ਖੇਮ ਕਰਨ ਚ ਕਸੂਰ ਚੂੜਾ ਦੰਦ ਦਾ ਸੰਗਤ ਪਿਪਾਲਾ ਲੰਮੀ ਜੈਸੇ ਦਾ ਰਵਾਜੇ ਹੈ ਨਾ ਰੱਖਿਆ ਅਲਹਿਦਾ ਜਾ ਤਰੀਕਾ ਉੱਚੀ ਕੰਧ ਦਾ ਸਾਫਾ ਜੰਗ ਭਾਈ ਬਖ ਤੌਰ ਚ ਬਣਨ ਚੰਗੇ ਸ਼ਾਜਲੀ ਤੇ ਸ਼ਾਜ ਚੰਗਾ ਹੁੰਦਾ ਜੋਗਾਨੰਦ ਦਾ
ਕਿਉਂ ਜਾਣਿਆ ਦੇ ਹਾਸ ਰਾਸ ਛੰਦਾਂ ਦਾ ਨਮੂਨਾ ਇੱਕੋ ਬਾਹੂ ਜੀ ਤੇ ਮਾਘੀ ਸੋਮਰਾਜ ਵਾਲੇ ਚੰਦ ਦਾ ਦੱਖਣਾ ਦਾ ਹੀਰਾ ਚੰਗਾ ਕਾਬਲੀ ਮਮੀਰਾ ਚੰਗਾ ਥਾਲੀ ਦਾ ਮਤੀਰਾ ਤੇ ਕਮਾਦ ਚੰਗੇ ਪਾਦ ਦੇ ਬਾਲ ਦਾ ਨੰਗੌਰੀ ਤੇ ਅੰਬਰ ਸਾਰ ਜੌਰੀ ਚੰਗੇ ਲੌਂਗੀਆਂ ਪਸ਼ੌਰੀ ਚੌਲ ਚੰਗੇ ਫਤਿਆਬਾਦ ਦੇ ਆਗਰੇ ਦੇ ਰੋਜੇ ਚੰਗੇ ਸ਼ਿਮਲੇ ਨੇ ਓਜੇ ਚੰਗੇ ਗੰਗਾ ਦੇ ਨਗੋਜੇ ਚੰਗੇ ਬਾਦ ਕੇ ਖਰਾਦ ਦੇ ਸਾਦਕੀ ਦੇ ਦਾਣੇ ਚੰਗੇ ਰੋਤਕ ਮਖਾਣੇ ਚੰਗੇ ਸਾਰਸੇ ਪਲਾਣੇ ਚੰਗੇ ਰਾਜ ਵਾਲੀ ਆਦ ਦੇ ਰੋਪੜਾ ਦੇ ਤਾਲੇ ਚੰਗੇ ਪਟਿਆਲੇ ਨਾਲੇ ਚੰਗੇ ਦਾਰੀਆਂ ਅੰਬਾਲੇ ਤੇ ਪਿਆਲੇ ਗੁਜਰਾਤ ਦੇ ਮੇਰਟਾ ਦਾ ਗੌੜਾ ਗੰਨੇ ਚੰਗੇ ਔੜਾ ਮੋੜਾ ਜੀ ਜਗਾਦਰੀ ਦੇ ਪੌੜ ਚੰਗੇ ਲੱਗਣ ਪਰਾਤ ਦੇ ਦਿੱਲੀ ਦੇ ਹਕੀਮ ਕਲਕੱਤੇ ਦੇ ਮਨੀਮ ਚੰਗੇ ਬੀਕਾਨੇ ਫੀਮ ਕਰ ਬੇਸਕੀ ਨੂੰ ਮਾਤ ਦੇ ਪੈਰਸਾ ਮਹੱਲ ਤੇ ਲਾਹੌਰ ਦੇ ਅਮਲ ਚੰਗੇ ਰਾਜ ਵਾਲੀ ਫਲ ਕਸ਼ਮੀਰ ਭਾਂਤ ਭਾਂਤ ਦੇ ਲੁਧਿਆਣੇ ਜੀਨ ਤੇ ਦੁਆਬੇ ਦੀ ਜ਼ਮੀਨ ਚੰਗੀ ਸਿੰਧ ਦੀ ਮਦੀਨ ਹਾਲ ਚਾਲ ਤੋਰ ਦੀ ਹਾਕਮ ਅੰਗਰੇਜ ਤਬਰੇਜ ਦੇ ਦਸ਼ਾਲੇ ਚੰਗੇ ਦਿੰਦੇ ਦੂਰ ਭੇਜ ਮੇਜ ਕਰ ਤਾਰਪੁਰ ਦੀ ਕੋਟੇ ਦੇ ਬਦਾਮ ਤੇ ਕਸੂਰ ਚ ਲਗਾਮ ਚੰਗੇ ਕਾਨਪੁਰੀ ਆਮ ਬੇਲਟੀ ਮੰਗਾਲ ਤੋਰ ਦੀ ਬਾਬੂ ਵਾਰ ਤੱਕ ਤੇ ਬਿਚੀਨ ਦੇਸ਼ ਦੀ ਰਕੇ ਬੀਤੇ ਬਠਿੰਡੇ ਦੀ ਜਲੇਬੀ ਜਾਵੇ ਸ਼ਹਿਤ ਵਾਂਗੂ ਖੋਰ ਦੀ ਦਿਉਣ ਬਾਲੇ ਲੈ ਕੇ ਗਿੱਲਾਂ ਦੇ ਮੈਲਾਨਾ ਸਾਰਾ ਹੱਥ ਜੋਗਾਨੰਦ ਮੇ ਖਰਚ ਵੱਲੋਂ ਕੁੱਟੀ ਦੇ ਭੂਖੜੇ ਦੇ ਵਿੱਚ ਬਾਲੀ ਪਾਰਖ ਕਵੀ ਸ਼ਰੀ ਦਿੱਤੇ ਗੋਬਿੰਦ ਪੂਰੇ ਰਹਿ ਆਨੰਦ ਵਾਲੇ ਲੁੱਟੀ ਦੇ ਨਈਆਂ ਵਾਲੇ ਆਂਦੇ ਲੋਕ ਦਾਨਿਆਂ ਚ ਤਰਨ ਪੈਰ ਕਰ ਦੇ ਭਜਨ ਦਿਨ ਰਾਤ ਚੱਲ ਬੁੱਟੀ ਦੇ ਰਾਜ ਵਾਲੀ ਵੱਡੇ ਗੁਣ ਆਣੇ ਦੇ ਸ਼ਰੀਫ ਵਾਲੇ ਛੋਟੇ ਗੁਣ ਆਣੇ ਦੇ ਹਮੇਸ਼ਾ ਠਾਣੇ ਕੁੱਟੀ ਦੇ ਤੰਗ ਵਾਲੀ ਨਾਂਗੇ ਫੂਸ ਮੰਡੀ ਦੇ ਕਮਾਊ ਵਾਲੇ ਗਹਿਰੀ ਲੋਕ ਜਹਿਰੀ ਤੇ ਕਲੌਟੇ ਜ਼ਿਆਦਾ ਜੱਸੀ ਦੇ ਕੱਚੀ ਪੁੱਛੋ ਭਾਈ ਕੀ ਇੱਕ ਸ਼ਹਿਰੇ ਆਂਦਾ ਜੋਰ ਵਾਲਾ ਭਾਗੂ ਦੇ ਸਰੋਤੇ ਰੁੱਖੇ ਜੇ ਲੋਕ ਦੱਸੀ ਦੇ ਬੀਬੀ ਵਾਲੇ ਬਾਲਾ ਦੁੱਧ ਵੇਚ ਦੇ ਬਾਜ਼ਾਰ ਚ ਸ਼ਮੀਰ ਘਰ ਬੈਲਾਂ ਦਾ ਪਿਆਕ ਮੈਣੇ ਲੱਸੀ ਦੇ ਰਾਜ ਵਾਲੀ ਸੱਤ ਲੈਣਾ ਪੈਂਦੀਆਂ ਬਠਿੰਡੇ ਵਿੱਚ ਰੌਣਕ ਜੇ ਆਦਾ ਜੋ ਪੰਬੋਰ ਸ਼ਹਿਰ ਸੱਸੀ ਦੇ ਨਾਰੂ ਆਣੇ ਸਖੀ ਨਾਵੇਂ ਪਿੰਡ ਦੇ ਨਰਮ ਵਾਲੇ ਵਹਿਮਣ ਤੇ ਸਿਵੀਆਂ ਸ਼ਕੀਨਣ ਜਨਾਨੀਆਂ ਚੁੱਗਿਆਂ ਚ ਵਾਲ ਵਾਲਾ ਚੱਕ ਦੇ ਮੁਗਦਰਾਂ ਨੂੰ ਬੱਲੂ ਆਣੇ ਸੇਠ ਭਾਰੇ ਦੇਸ਼ ਚ ਨਿਸ਼ਾਨੀਆਂ ਘੁੱਦੇ ਵਿੱਚ ਗੱਪੀ ਲੋਕ ਝੁੰਬੇ ਦੇ ਚਹੇੜੀ ਵਾਲੇ ਬਾਹੋ ਹੁੱਕਾ ਪੀਣ ਤੇ ਮੀਂਹ ਦੇ ਲਾਉਂਦੇ ਭਾਨੀਆਂ ਕਿਉਂਨੇ ਲੋਕ ਸੂਰਮੇ ਮਦਦ ਦੇ ਨਾ ਡਾਕੂਆਂ ਨੂੰ ਰੱਜ ਵਾਲੀ ਲੱਕੜਾਂ ਚਰਾਉਣ ਮਲਤਾਨੀਆਂ ਸੰਗਤ ਹਸਾਬੀ ਲੋਕ ਜੈ ਸਿੰਘ ਵਡਿਆਈ ਖੋਰੇ ਯੋਧਪੁਰ ਚਾਗੜੂ ਤੇ ਆਦਾ ਗਾੜੂ ਦਾਲਾਂ ਦੇ ਅਤਰ ਸਿੰਘ ਵਾਲੇ ਵਿੱਚ ਕੁੱਤਿਆਂ ਦੇ ਸ਼ਿਕਾਰੀ ਵਾਲੇ ਬਾਜਕ ਮੈਂ ਸ਼ੌਕ ਤੁੰਬੇ ਬੀਨ ਖੜ ਤਾਲਾਂ ਦੇ ਨੀਤ ਨੰਗ ਬਾਂਡੀ ਲੋਕ ਫੁੱਲੋ ਦੇ ਗਿਆਨੀ ਵਾਲੇ ਨੰਦ ਗਾੜ ਰੱਜੇ ਆ ਗੁਰੂ ਕੇ ਮਾਰੇ ਕਾਲਾਂ ਦੇ ਧੁੰਨੀ ਕਹਿੰਦੇ ਲਾਲੇ ਬੇਸ਼ਕਾਲ ਕੁੱਲ ਦੋਣੀਆਂ ਚੋ ਰੱਜ ਵਾਲੀ ਚੰਗੇ ਖਾਣ ਪੀਣ ਨੂੰ ਮਹਾਲਾਂ ਦੇ ਜੰਗੀਰਾਂ ਨੇ ਸ਼ਹਿਰੀ ਤੇ ਬੰਬੀਹੇ ਦੇ ਕਾਨੂੰਨੀ ਵਾਲੇ ਰਾਏ ਕਹਿੰਦੇ ਲੁੱਚੜ ਭੁੱਖੜ ਲੋਕ ਮਾਨਾਂ ਦੇ ਕਾਲਚ ਰਾਣੀ ਪਿੰਡ ਵਿੱਚ ਜੂਏ ਦਾ ਬਣ ਜਬਾਲਾ ਬੀਦੋ ਵਾਲੀ ਬਾਦਲ ਨਗਰ ਖਾਨਦਾਨਾਂ ਦੇ
ਚੱਕ ਦਾਨਾ ਆੜਬ ਪੱਧਰ ਲੋਕ ਜੰਡੀਆਂ ਦੇ ਲੂਲ ਲਾਲ ਪਾਈ ਸੀਨੇ ਕਾਜ ਚੌੜੇ ਜਵਾਨਾਂ ਦੇ ਬੋਲੀ ਚੱਲ ਸਿਆਣੇ ਲੋਕ ਆਖਦੇ ਗਿੱਦੜ ਵਾਹੇ ਰਾਜ ਵਾਲੀ ਪਿਓਰੀ ਮਿੱਠੇ ਬੋਲ ਆਨਸਾਨਾਂ ਦੇ ਖਿਓ ਵਾਲੀ ਜੈਣੇ ਸਹਿਣੇ ਖੇੜੇ ਦੇ ਪਿਆਰ ਖੋਰੀ ਸਿੱਖ ਵਾਲੇ ਹੁਨਰੀ ਸ਼ਕੈਤੀ ਲੋਕ ਲੰਮੀ ਦੇ ਖੁੱਡੀਆਂ ਜਨਾਨੀਆਂ ਤੜੀ ਰੱਖਣ ਮਾਲਕਾਂ ਤੇ ਚੰਨੂ ਦੇ ਫਸਾਦੀ ਨਾ ਫਸਾਦੋ ਥੰਮੇ ਥੰਮੀ ਦੇ ਮਾਰਦੇ ਪਚਾਦੇ ਵਾਧੇ ਜਾਦੇ ਹੈ ਪੰਜਾਬੇ ਵਿੱਚ ਜਿੰਨੇ ਸਾਰੇ ਪੈਂਚ ਸਾਰੇ ਯਾਤਰੀ ਨਕੰਮੀ ਦੇ ਰਾਜ ਵਾਲੀ ਆਦਣੀ ਏ ਕਈਆਂ ਦੀ ਮਸ਼ਹੂਰੀ ਵਾਲੀ ਝੱਲੀ ਦੇ ਨੀ ਨਖਰੇ ਪਤੂ ਹੀ ਖੇੜੇ ਜੰਮੀ ਦੇ ਕਿੰਗਰੇ ਦਲੇਰ ਮੱਖੀ ਚੂਸਨੇ ਥਰਾਜ ਵਾਲੇ ਜਾਮਦੇ ਫਲਾ ਤੂ ਕੰਨ ਕੋਤਰਨ ਸਿਆਣੇ ਦੇ ਦਾਨੇ ਵਾਲੇ ਮੂੜ ਤੇ ਗਰੀਬ ਲੋਕ ਰੱਥੜੀਆਂ ਦੇ ਮੜਕ ਵਾਲੇ ਬਾਲੇ ਵਿੱਚ ਅਵਲ ਖਰਾਣੇ ਦੇ ਦਿਉਣ ਖੇੜੇ ਖਾਂਟ ਦੱਬ ਵਾਲੀ ਦੇ ਚਲਾਕ ਯਾਦ ਤੱਪੇ ਖੇੜੇ ਚੋਰ ਅੜੇ ਰਹਿਣ ਵਿੱਚ ਠਾਣੇ ਦੇ ਵੇਚ ਕੇ ਜ਼ਮੀਨਾਂ ਕੁੱਲ ਲਾਰੀਆਂ ਚਲਾਉਣ ਲੱਗੇ ਰਾਜ ਵਾਲੀ ਬੜੇ ਵੇਲੇ ਹਾਜਮਾ ਹੁਆਣੇ ਦੇ ਖੇਪਾਂ ਵਾਲੀ ਕੈਰ ਤੜੀ ਬਾਜ ਹੈ ਕੱਲੂ ਦੇ ਲੋਕ ਬਾਗੜੀ ਕਟਹਿਰੇ ਢੋਗ ਰਹੇ ਬਾਦਸ਼ਾਹੀ ਨੂੰ ਕੈਂਚੀ ਵਾਂਗੂ ਚੱਲ ਦੀ ਜ਼ਬਾਨ ਭੇਡ ਕੁੱਟ ਦਿਆਂਦੀ ਖੂਹੀ ਖੇੜੇ ਦਿੰਦੇ ਨਾ ਕਾਨੂੰਨ ਵਿੱਚ ਡਾਹੀ ਨੂੰ ਬਾਂਬਾਂ ਵਾਲੇ ਦਾਤੇ ਤੇ ਅੜਾਂਗਾਂ ਦੇ ਮਖੌਲੀ ਲੋਕ ਹੱਸਦੇ ਰਹਿਣ ਤੇ ਕਦੇ ਨਾ ਵੇਖੇ ਲੜਦੇ ਮਿੱਡੇ ਦੇ ਮਲੰਗ ਨੰਗ ਸਿਆਣ ਦੇ ਕਿਸੇ ਕੋ ਨਾਹੀ ਬੋਧੀ ਵਾਲੇ ਚਤਰ ਗ੍ਰੰਥ ਰੋਜ ਪੜਦੇ ਰੱਜ ਬਲੀ ਲੈਂਦੇ ਪੰਨੀ ਵਾਲੇ ਦੇ ਲੜਾਈ ਮੁੱਲ ਤੁਰੇ ਜਾਂਦੇ ਰਾਹੀ ਦੇ ਤੜਕ ਡਾਂਗ ਝੜਦੇ ਭੰਗੀ ਪੋਸਤੀ ਗੱਗੜ ਦੇ ਜਿਆਦਾ ਲੋਕ ਕਰਦੇ ਕਮਾਈ ਕੱਟ ਕਰੇ ਰਹਿਣ ਤੰਗੀਆਂ ਮੀਠੜੀ ਦੇ ਲੋਕ ਯੂੰ ਤਾਂ ਸ਼ਹਿਰੀ ਦੇ ਸ਼ਕੀਨ ਵਾਲੇ ਪੈਸੇ ਦੇਣ ਵੇਲੇ ਜੇਬਾਂ ਕੁੱਟ ਲਈਆਂ ਟੰਗੀਆਂ ਕੋਟਲੀ ਦੇ ਲੋਕ ਜਿਆਦਾ ਹੀਰ ਦਾ ਸੋਨਾ ਨਾ ਗਾਉਣ ਬਾਹੂ ਜੀ ਦਸਹਿਰੇ ਵੇਲੇ ਗੂੰਜਣ ਸਰੰਗੀਆਂ ਮੋਢੀ ਤੇ ਖੁਬਾਣ ਵਿੱਚ ਰੋੜਿਆਂ ਦੀ ਜ਼ਮੀਨ ਵਾਲੀ ਆਪ ਰਹਿੰਦੇ ਸ਼ਹਿਰ ਮਖ ਤਿਆਰ ਪਿੰਡੀ ਛੱਡੇ ਖੇਮੇ ਖੇੜੇ ਹਾਰ ਨੀ ਸ਼ਿਕਾਰੀ ਵਾਲੇ ਮੈਰ ਗਾਂ ਦੇ ਕੁੱਤਿਆਂ ਵਾਲੀ ਪਿੰਡ ਬਣੇ ਤੱਕੜਾਂ ਦੇ ਅੱਡੇ ਤਾਰਮ ਵਾਲੇ ਪਿੰਡ ਵਿੱਚ ਰੱਖ ਬਾਬਰਾਨੀ ਵਾਲਾ ਪਿੰਡ ਦੇ ਨਜ਼ੀਕ ਟਿੱਬੇ ਦੀ ਦੇ ਵੱਡੇ ਵੱਡੇ ਫੱਤੇ ਕੇਰੇ ਹਾਕੂ ਵਾਲੇ ਉੱਚੀਆਂ ਜ਼ਮੀਨਾਂ ਬਹੁਤ ਪਾਣੀ ਘੱਟ ਲੱਗਦਾ ਲਗਾਉਂਦੇ ਲੋਕ ਬੇਰੀਆਂ ਲੁਹਾਰਾ ਤੇ ਘਮਿਆਰਾ ਪਿੰਡ ਤੀਸਰਾ ਪੁੱਲਰ ਵਾਲਾ ਘੋੜੀਆਂ ਦਾ ਸ਼ੌਂਕ ਲੋਕੀ ਪਾਲਦੇ ਵਛੇਰੀਆਂ ਮਿੱਡੂ ਖੇੜੇ ਲੋਕਾਂ ਕੋਲੇ ਖੁੱਲੀਆਂ ਜ਼ਮੀਨਾਂ ਬਹੁਤ ਮੈਣੇ ਪਾਗੂ ਜਵਾਨ ਬਾਬੂ ਫੈਂਕਦੇ ਪਸੇਰੀਆਂ ਠੱਠੀ ਤਾਰ ਖਾਣ ਵਾਲੇ ਚੀਦੇ ਸੋਹਣੇ ਜਵਾਨ ਵਾਲੇ ਤੇ ਬਮੀਹੇ ਗਿਆਨ ਵਾਲੇ ਹੁੰਦੇ ਬਹਿ ਕੇ ਸੱਥਾਂ ਚ ਮਾਲਕੇ ਸ਼ਕੀਨ ਵਾਲੇ ਬੁਰਜ ਦਾਰੂ ਪੀਣ ਵਾਲੇ ਬਾਰ ਗਾੜੀ ਤੀਨ ਵਾਲੇ ਪੱਤੇ ਪੈਂਦੇ ਨੱਥਾਂ ਚ ਸੇਖਾਂ ਦੇ ਕਮਾਊ ਵਾਲੇ ਬੁਰਜ ਸੰਘਾਊ ਵਾਲੇ ਵਾਂਦਰ ਲੜਾਊ ਵਾਲੇ ਡਾਂਗਾ ਰਹਿਣ ਹੱਥਾਂ ਚ ਮਾੜੀ ਪਿੰਡ ਧੜੇ ਵਾਲੇ ਸੀਵੀਆਂ ਚ ਛੜੇ ਵਾਲੇ ਸਾਹੋ ਲੋਕ ਪੜੇ ਵਾਲੇ ਬਾਹੂ ਬਹਿੰਦੇ ਰੱਥਾਂ ਚ।